हेलो गाइस, होप तुम सब ठीक ठाक होवोगे। वेलकम बैक टू द चैनल। सो ਅਸੀਂ ਆਪਣੀ ਵੀਡੀਓ ਕੰਟੀਨਿਊ ਕਰ ਰਹੇ ਹਾਂ ਜਿੱਥੇ ਪਿਛਲੀ ਵਾਰ ਛੱਡੀ ਸੀ, ਜੋ ਕਿ ਅਸੀਂ ਗਏ ਸੀ ਪੰਜਾਬ ਤੋਂ ਕਸੌਲ। ਹੁਣ ਅਸੀਂ ਆਪਣੇ ਅੱਗੇ ਉਹ ਟ੍ਰਿਪ ਕੰਟੀਨਿਊ ਕਰਾਂਗੇ ਫਰੋਮ ਕਸੌਲ ਟੂ ਮਨੀਕਰਨ ਸਾਹਿਬ ਜੀ ਐਂਡ ਦੈਨ ਟੂ ਮਨਾਲੀ। ਸੋ ਹੋਪਫੁਲੀ ਤੁਹਾਨੂੰ ਸਾਨੂੰ ਸਾਡੀ ਲਾਸਟ ਵੀਡੀਓ ਵੀ ਪਸੰਦ ਆਈ ਹੋਗੀ, ਜਿਸ 'ਚ ਅਸੀਂ ਆਪਣੀ ਮੰਮੀ ਨੂੰ ਸਰਪ੍ਰਾਈਜ਼ ਦਿੱਤਾ। ਅਗਰ ਆਈ ਹੈ, ਅਗਰ ਨਹੀਂ ਦੇਖੀ ਤਾਂ ਪਲੀਜ਼ ਉਹਨੂੰ ਵੀ ਦੇਖੋ, ਤੇ ਅਗਰ ਦੇਖੀ ਹੈ ਤਾਂ ਪਲੀਜ਼ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਚਲੋ ਹੁਣ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ ਸਿੱਧਾ ਗੁਰਦੁਆਰਾ ਮਨੀਕਰਨ ਸਾਹਿਬ ਜੀ। ਸੋ ਗੁਰਦੁਆਰੇ ਮੱਥਾ ਟੇਕਣ ਤੋਂ ਬਾਅਦ ਆਪਾਂ ਮਨਾਲੀ ਟ੍ਰਿਪ ਕੰਟੀਨਿਊ ਕੀਤਾ। ਰਾਤ 'ਚ ਜਾਂਦੇ ਜਾਂਦੇ ਸਾਡਾ ਮਨ ਬਣਿਆ ਕਿ ਅਸੀਂ ਰਾਫਟਿੰਗ ਕਰਾਂਗੇ। ਐਂਡ ਬਾਕੀ ਨੇ ਤਾਂ ਫਨ ਕੀਤਾ ਬਟ ਮੈਨੂੰ ਲੱਗਦਾ ਜਸ ਨੇ ਜ਼ਿਆਦਾ ਹੀ ਕੁਝ ਫਨ ਕੀਤਾ। ਇੰਨਾ ਇਹਨੂੰ ਮੈਂ ਅੱਗੇ ਕਦੀ ਤੁਸੀਂ ਵੀ ਨੋਟਿਸ ਕੀਤਾ ਹੋਣਾ, ਸ਼ਾਇਦ ਵੀਡੀਓ 'ਚ ਬੋਲਦੇ ਵੀ ਸੁਣਿਆ ਹੋਣਾ, ਜਿੰਨਾ ਇਹਨੇ ਉੱਥੇ ਰੌਲਾ ਪਾਇਆ ਹੋਇਆ ਸੀਗਾ। ਬਾਕੀ ਤੁਸੀਂ ਦੇਖੋ ਆਪ ਤੇ ਇੰਜੋਏ ਕਰੋ ਤੇ ਦੱਸੋ ਕਮੈਂਟ ਕਰਕੇ ਕਿ ਮੈਂ ਸਹੀ ਬੋਲਿਆ ਕਿ ਨਹੀਂ। And that was really fun. You can see me dancing also. All ready, all set for rafting. हो गया अपना नंदू भैया आ जाओ, पापा चलिए इधर। लेडीज ओ भाई पानी मस्त। भैया आपने फोन तो नहीं डाला जेब में? नहीं, मेरे इसके पास है फोन। कोई नहीं, वो थोड़ा बहुत बना लेंगे। वाटर प्रूफ है। अब आप दोनों भी चलो नंदू भैया खींच दो। अभी यहाँ से क्वाइट है। नंदू भैया ये जान के आप कर रहे हो, मुझे पता है। यार पानी कितना सोना।
पानी ठंडा कितना ना एकदम Oh shit. आपका है ना दूसरी चीज का हाँ हाँ वो गाड़ी में ही है मैं कैसे बैठूं इधर इधर ऐसे ऐसे नहीं घुटने उस साइड को हाँ घुटने उस साइड को, हाँ। मेरे साइड थोड़े नीचे लगाओ पूरा टर्न हो जाओ ओके दोनों हाथ साइड ड्रॉप बैक डाउन ओके ठीक है बैक भैया जैसे मैं कैट डाउन बोलूंगा ना सब ऑल गाइस ओके वो पकड़ के जोर ना बड़े झटका लगता ओ भाई पीछे वो वाटरप्रूफ है नहीं तो मैं रखता अपने हाँ नहीं आप पकड़ लो यार हाँ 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 नहीं है तो वाटरप्रूफ है वाटरप्रूफ इतने थोड़ा होता है ये वाटरप्रूफ हाँ मीटर तो नीचे लगे दे बैठ गया यो किल्ले करते रहे यार मार के किल्ले हो ये सारी नदी ऐसी है बिल्कुल आगे तक ये पार्वती रिवर तो नहीं है ब्याह था ना ये पार्वती की रोड मिल जाती है आगे जाके पार्वती रिवर मिलती है ना So rafting was very much fun. ਸਾਨੂੰ ਬਹੁਤ ਮਜ਼ਾ ਆਇਆ ਕਰਨ ਸੋ ਉਸ ਤੋਂ ਬਾਅਦ ਅਸੀਂ ਆਪਣਾ ਟ੍ਰਿਪ ਕੰਟੀਨਿਊ ਕੀਤਾ ਟੂ ਮਨਾਲੀ ਬਾਈ ਲੇਟ ਇਵਨਿੰਗ ਅਸੀਂ ਮਨਾਲੀ ਪਹੁੰਚ ਗਏ ਸੀ ਤੇ ਹੋਟਲ ਲੱਭਦੇ ਥੋੜਾ ਟਾਈਮ ਲੱਗ ਗਿਆ once we found the hotel ਅਸੀਂ ਬਸ ਸਮਾਨ ਰੱਖਿਆ ਮਾਲ ਰੋਡ ਗਏ ਥੋੜਾ ਘੁੰਮੇ ਫਿਰੇ ਕੁਝ ਖਾਦਾ ਪੀਤਾ ਤੇ ਸਟ੍ਰੇਟ ਬੈਕ ਟੂ ਹੋਟਲ ਆ ਗਏ ਕਿਉਂਕਿ ਨੈਕਸਟ ਡੇ ਸਾਡਾ ਕਾਫੀ ਲੰਬਾ ਹੋਣ ਵਾਲਾ ਸੀ ਤੇ ਅਸੀਂ ਉਹਦੇ ਲਈ ਪ੍ਰਿਪੇਅਰ ਰਹਿਣਾ ਚਾਹੁੰਦੇ ਸੀਗੇ ਸੋ ਨੈਕਸਟ ਡੇ ਜੋ ਅਸੀਂ ਕੀਤਾ ਮੈਂ ਨਹੀਂ ਸੀ ਕਦੀ ਸੋਚਿਆ ਕਿ ਸਾਡੇ ਲਈ ਇੰਨਾ ਐਡਵੈਂਚਰਸ ਤੇ ਫਨ ਡੇ ਹੋਊਗਾ ਬਟ ਵੀ ਇੰਜੋਇਡ ਇਟ ਵੈਰੀ ਮੱਚ ਅਸੀਂ ਤੁਹਾਨੂੰ ਨੈਕਸਟ ਵਲੌਗ 'ਚ ਦੱਸਾਂਗੇ ਅਸੀਂ ਕਿੱਥੇ ਗਏ ਸੀਗੇ So till then, take care and goodbye. and we will see you in our next vlog